ਜੀ ਸਾਈਕਲ ਦੇ ਨਾਮ ਵਾਸਤੇ ਜਨਾਬ ਰਾਏ ਨੂੰ ਯਾਦ ਖੜਾ ਲਾਓ ਜੀ ਗੁਜ਼ਾਰਿਸ਼ ਕਰ ਸਾਹਿਬ ਜਨਾਬ ਮੋਹਤਰਮ ਮਲਿਕ ਰਾਜਸ਼ੇਖਰ ਸਾਹਿਬ ਰਹੀ ਸਾਹਿਬ ਦਰਬਾਰ ਐਕਸ ਨਾਜ਼ਿਮ ਜੀ ਜ਼ੋਰਦਾਰ ਤਾੜੀਆਂ ਜੀ ਮਿਹਰਬਾਨੀ ਜਨਾਬ ਮੋਹਤਰਮ ਮਲਿਕ ਰਾਜਸ਼ੇਖਰ ਸਾਹਿਬ ਐਕਸ ਨਾਜ਼ਿਮ ਰਹੀ ਸਾਹਿਬ ਦਰਬਾਰ ਜੀ ਜ਼ੋਰਦਾਰ ਤਾੜੀਆਂ ਜੀ ਮਲਿਕ ਦਸਦਾਰ ਰੁਪਏ ਬਮਾਇ ਟਰਾਫੀ ਜੀ ਮੁਬਾਰਕ 15,000 ਰੁਪਏ ਨਕਦ ਬਮਾਇ ਖੂਬਸੂਰਤ ਟਰਾਫੀ ਜੀ ਜ਼ੋਰਦਾਰ ਤਾੜੀਆਂ ਜੀ ਕੋਈ 2 ਮਿੰਟ ਦਾ ਸਰ ਆਵਾਮ ਨਾਲ ਵੀ ਕੋਈ ਖਿਤਾਬ ਕੋਈ ਜੰਗਾਂ ਵਾਸਤੇ ਕੋਈ ਗੱਲ ਕਰ ਛੋੜ ਟਰਾਈ ਤਾਂ ਕਰੋ ਐਮ ਪੀ ਸਾਹਿਬ ਜ਼ੋਰਦਾਰ ਤਾੜੀ آج کی اس تقریب کے حوالے سے میں سب سے پہلے تو انتظامیہ کمیٹی کو دل کی گہرائیوں سے مبارکباد پیش کروں گا کہ ماشاء اللہ ایک بڑا اچھا ایونٹ کرنے میں علاقے میں کامیاب ہوئے اور خصوصی طور پہ سردار خان صاحب کا شکریہ ادا کروں گا کہ وہ اس کا ایسے کاموں کی حوصلہ افزائی کے لیے اسپیشلی سعودی عرب سے تشریف لے کے آئے اور میرا خیال ہے 2-3 دنوں میں انہوں نے چلا جانا ہے اور اپنی طرف سے یقین دہانی کراتا ہوں کہ ایسی کسی بھی صحت مندانہ ایکٹیویٹی کے لیے میں آپ کے لیے حاضر خدمت ہوں انشاءاللہ کسی بھی ایکٹیویٹی کے لیے مجھ سے جو بھی بہتری ہو سکے میں آپ کی خدمت میں حاضر ہوں دوبارہ اور اپنی طرف سے دونوں ٹیموں کو اچھا کھیل دکھانے پر مبارکباد جی خصوصی شیلڈ وصول کرو جی حاجی چودھری ناصر محمود لیلا صاحب رئیس صاحب لیلا تحصیل بھنڈ دادر خان ضلع جہلم جی جی رائے نورا یاد خان صاحب حاجی صاحب تو شیلڈا وصول کرو جی اگے آؤ جی زوردار تالیاں جی حاجی چودھری ناصر محمود لیلا بڑی مہربانی رئیس صاحب لیلا تحصیل بھنڈ دادر خان ضلع جہلم جی نہیں صاحب شیلڈ نہیں تو اور بھی کچھ گنو جی اے لو جی ਬਾਕੀ 8 ਕੁਜਵਾਲ ਹੋ ਜੀ ਆਪਣੀਆਂ ਠੀਕ ਹੈ ਗੁਜ਼ਾਰਿਸ਼ ਕਰਦੇ ਹਾਂ ਜੀ ਚੌਧਰੀ ਸਾਜਿਦ ਮਹਿਮੂਦ ਸਾਹੀ ਸਾਹਿਬ ਰਈਸ ਸਾਹਿਬ ਵੱਡਾ ਲੋਕ ਜ਼ਿਲ੍ਹਾ ਮੰਡੀ ਬਹਾਉਲਦੀਨ ਜੀ ਜੀ ਜ਼ੋਰਦਾਰ ਤਾੜੀਆਂ ਜੀ ਚੌਧਰੀ ਸਾਜਿਦ ਮਹਿਮੂਦ ਸਾਹੀ ਸਾਹਿਬ ਬੜੀ ਮਿਹਰਬਾਨੀ ਅੱਲਾਹ ਤਾਲਾ ਜਨਾਬ ਦੀ ਜ਼ਿੰਦਗੀ ਦਰਾਜ਼ ਕਰੇ ਤਸ਼ਰੀਫ ਆਪਣੀ ਹੌਸਲਾ ਅਫਜ਼ਾਈ ਦੇ ਬੇਹੱਦ ਸ਼ੁਕਰ ਗੁਜ਼ਾਰ ਜੀ ਬਸ ਬੱਚੇ ਇੱਕ ਟਰਾਫੀ ਇੱਕ ਰੈਫਰੀ ਨੂੰ ਚੱਦੇ ਹੋ ਜੀ ਮੀਆਂ ਇਸ਼ਫਾਕ ਸਾਹਿਬ ਜ਼ਿਲ੍ਹਾ ਅਫਜ਼ਾਬਾਦ ਦੀ ਆਪਣੀ ਸ਼ੀਲਡ ਵਸੂਲ ਕਰੋ ਜੀ ਮੀਆਂ ਇਸ਼ਫਾਕ ਸਾਹਿਬ ਮੀਆਂ ਸਾਹਿਬ ਜੀ ਰਿਆਜ਼ ਕਰ ਸੈਕਸ਼ਨ ਕੰਪਨੀ ਲਾਹੌਰ ਜੀ ਮੀਆਂ ਇਸ਼ਫਾਕ ਸਾਹਿਬ ਜ਼ਿਲ੍ਹਾ ਅਫਜ਼ਾਬਾਦ ਜ਼ੋਰਦਾਰ ਤਾੜੀਆਂ ਜੀ ਹਰੇ ਬੰਦਤ ਹੈ ਵਸੂਲ ਕਰ ਸੋਦੀ ਮੇਰਾ ਵੀ ਇਕੱਠੇ ਮੇਰੇ ਕੋਲ ਹੈ ਤੇ ਮਿਲ ਗਿਆ ਕਸ਼ ਲਾਇਕ ਮੁਆਫ ਕੋਈ ਗਲਤੀ ਗੁਸਾ ਕੀ ਹੋਈ ਹੋਵੇ ਤਾਂ ਮਾਫ ਕਰਿਆ ਹੈ ਪਾਕਿਸਤਾਨ ਜ਼ਿੰਦਾਬਾਦ ਸਾਹਿਬ
थोड़ा ही बस थोड़े थोड़े